विधानसभा चोणां तों पहलां आम आदमी पार्टी वल्लों लोकां नाल कीते गए वादिआं नूं पूरा करदे होए आम आदमी पार्टी तों विधायक नरिंदर पाल सिंह सवना वल्लों भारत पाकिस्तान अंतरराष्ट्रीय सरहद दे नाल वसे पिंडां दे दौरे लगातार कीते जा रहे हन अते ए दौरे पूरे प्रशासनिक अधिकारियों नूं नाल लै कीते जा रहे हन। इत्थे उन्हां वल्लों पिंडां दे लोकां नूं आ रहीआं मुश्किलां सुण के प्रशासनिक अधिकारियों नूं फौरी तौर पर उन्हां नूं हल करन दे हदायतां दित्तियां जांदियां हन ਤਾਂ ਜੋ ਪਿੰਡਾਂ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਪਿੰਡਾਂ ਵਿੱਚ ਰਹਿਣ ਦੀ ਮੁਸ਼ਕਲ ਨਾ ਆਵੇ ਉਹਨਾਂ ਨੂੰ ਵੀ ਸ਼ਹਿਰਾਂ ਵਰਗੀਆਂ ਸਹੂਲਤਾਂ ਮਿਲ ਸਕਣ। ਅੱਜ ਸਥਾਨਕ ਵਿਧਾਇਕ ਨਰਿੰਦਰ ਪਾਲ ਸਿੰਘ ਸਵਨਾ ਵੱਲੋਂ ਪਿੰਡ ਚੂੜੀਵਾਲਾ ਚਿਸ਼ਤੀ ਦਾ ਦੌਰਾ ਕੀਤਾ ਗਿਆ ਜਿੱਥੇ ਉਹਨਾਂ ਨਾਲ ਕਈ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਰਹੇ। ਇੱਥੇ ਲੋਕਾਂ ਵੱਲੋਂ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਗਈਆਂ ਚਾਹੇ ਉਹ ਮੁਸ਼ਕਲਾਂ ਛੱਪੜ ਦੇ ਪਾਣੀ ਦੀ ਨਿਕਾਸੀ ਦੀ ਲੈ ਕੇ ਹੋਣ ਚਾਹੇ ਉਹ ਨਹਿਰੀ ਪਾਣੀ ਦੇ ਪੱਕੇ ਖਾਰਿਆਂ ਦੀਆਂ ਮੁਸ਼ਕਲਾਂ ਹੋਣ ਜਾਂ ਕੱਚੇ ਮਕਾਨ ਦੀਆਂ ਮੁਸ਼ਕਲਾਂ ਹੋਣ ਜਾਂ ਬੇਘਰਾਂ ਨੂੰ ਨਵੇਂ ਮਕਾਨ ਦੇਣ ਦੀਆਂ ਮੁਸ਼ਕਲਾਂ ਹੋਣ ਇਹ ਸਾਰੀਆਂ ਮੁਸ਼ਕਲਾਂ ਸੁਣਨ ਤੋਂ ਬਾਅਦ ਵਿਧਾਇਕ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਲੋਕਾਂ ਦੀਆਂ ਮੁਸ਼ਕਲਾਂ ਹਨ ਅਤੇ ਇਹਨਾਂ ਨੂੰ ਫੌਰੀ ਤੌਰ 'ਤੇ ਪ੍ਰੋਜੈਕਟ ਬਣਾ ਕੇ ਤਿਆਰ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਸਥਾਨਕ ਪ੍ਰਸ਼ਾਸਨਿਕ ਅਧਿਕਾਰੀ DDOP ਨੂੰ ਆਦੇਸ਼ ਕਰ ਦਿੱਤੇ ਗਏ ਹਨ ਅਤੇ ਉਹ ਜਲਦੀ ਹੀ ਇਹ ਮੁਸ਼ਕਲਾਂ ਹੱਲ ਕਰਨਗੇ। ਇੱਥੇ ਬੋਲਦੇ ਹੋਏ ਵਿਧਾਇਕ ਨਰਿੰਦਰ ਪਾਲ ਸਿੰਘ ਸਵਨਾ ਨੇ ਕਿਹਾ ਕਿ ਜੋ ਫਾਜ਼ਿਲਕਾ ਦੇ ਲੋਕਾਂ ਨੇ ਉਹਨਾਂ ਨੂੰ ਮਾਣ ਬਖਸ਼ਿਆ ਹੈ ਉਹ ਅਤੇ ਉਹਨਾਂ ਦਾ ਪਰਿਵਾਰ ਹਮੇਸ਼ਾ ਫਾਜ਼ਿਲਕਾ ਦੇ ਲੋਕਾਂ ਦਾ ਰਿਣੀ ਰਹੇਗਾ। ਇਸ ਕਰਕੇ ਉਹ ਫਾਜ਼ਿਲਕਾ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਆਪਣੀਆਂ ਮੁਸ਼ਕਲਾਂ ਸਮਝਦੇ ਹਨ ਅਤੇ ਉਹਨਾਂ ਨੂੰ ਦੂਰ ਕਰਨ ਦਾ ਵਚਨ ਦਿੰਦੇ ਹਨ। ਇੱਥੇ ਬੋਲਦੇ ਹੋਰ ਕੀ ਕੁਝ ਕਿਹਾ ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਐਮਐਲਏ ਸਾਹਿਬ ਅੱਜ ਚੂੜੀ ਵਾਲੇ ਪਹੁੰਚੇ, ਕੀ ਕਹਿਣਾ ਚਾਹੋਗੇ ਜੀ? ਚੂੜੀਵਾਲਾ ਚਿਸ਼ਤੀ ਦੇ ਲੋਕਾਂ ਦੀ ਮੰਗ ਅਨੁਸਾਰ ਅੱਜ ਪਿੰਡ ਦੇ ਵਿੱਚ ਆਏ ਹਾਂ ਔਰ ਜੋ ਕੰਮ ਹੋਣ ਵਾਲੇ ਨੇ, ਕੋਈ ਡਿਮਾਂਡਾਂ ਨੇ ਲੋਕਾਂ ਦੀਆਂ, ਜਿਹੜੇ ਮੁਸ਼ਕਲਾਂ ਨੇ ਉਹ ਸੁਣਨ ਲਈ ਆਏ ਸੀ ਔਰ ਜਿਹੜੇ ਵਿਕਾਸ ਦੇ ਕੰਮ ਪਿੰਡ ਦੇ ਵਿੱਚ ਕੋਈ ਹੋ ਚੁੱਕੇ ਨੇ, ਕੁਝ ਹੋਣ ਵਾਲੇ ਨੇ, ਉਹ ਚੈਕਿੰਗ ਕੀਤੀ ਹੈ ਔਰ ਜਿਹੜੇ ਕੰਮ ਕੋਈ ਛੱਪੜ ਦਾ ਜਿਹੜਾ ਨਿਕਾਸੀ ਦਾ ਕੰਮ ਹੈ ਬਹੁਤ ਜਿਹੜਾ ਬਹੁਤ ਜ਼ਿਆਦਾ ਲੋੜ ਹੈ ਉਹ ਆ ਕੇ ਚੈੱਕ ਕੀਤਾ ਹੈ ਔਰ ਉਹਦਾ ਅਸੀਂ ਪ੍ਰੋਜੈਕਟ ਬਣਾਇਆ ਤਕਰੀਬਨ 34 ਲੱਖ ਰੁਪਏ ਦਾ, ਉਹ ਬੜਾ ਜਲਦੀ ਜਿਹੜਾ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ। ਪਿੰਡ ਵਾਸੀਆਂ ਦੇ ਕੁਝ ਜਿੱਦਾਂ ਗਰੀਬ ਲੋਕਾਂ ਦੇ ਕੱਚੇ ਮਕਾਨਾਂ ਨੂੰ ਲੈ ਕੇ ਮੰਗ ਸੀਗੀ, ਉਸ ਮੰਗ ਨੂੰ ਮਕਾਨਾਂ ਦੀ ਤਾਂ ਇਸ ਪਿੰਡ ਦੇ ਵਿੱਚ ਡਿਮਾਂਡ ਕਾਫੀ ਲੰਮੇ ਸਮੇਂ ਤੋਂ ਹੈ, ਹੁਣ ਸਾਡੇ ਅਸੀਂ ਆ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ ਮਕਾਨਾਂ ਦੀ ਔਰ ਇਸਦਾ ਅਸੀਂ ਪ੍ਰੋਜੈਕਟ ਬਣਾ ਰਹੇ ਹਾਂ। ਮੈਂ DDP ਸਾਹਿਬ ਦੀ ਡਿਊਟੀ ਲਗਾਈ ਹੈ ਚੈਕਿੰਗ ਕੀਤੀ ਜਾਵੇ ਔਰ ਵਾਕਿਆ ਜਿਨ੍ਹਾਂ ਦੇ ਕੋਈ ਕੱਚੇ ਮਕਾਨ ਰਹਿੰਦੇ ਨੇ ਉਹਨਾਂ ਦੀ ਫੋਟੋ ਨਾਲ ਪਰਿਵਾਰ ਦੀ ਕਰਕੇ ਉਹਦੀ ਰਿਪੋਰਟ ਤਿਆਰ ਕੀਤੀ ਜਾਵੇ ਔਰ ਉਹ ਰਿਪੋਰਟ ਹੈ ਜਿਹੜੀ ਅਸੀਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਵਾਂਗੇ ਔਰ ਜਿਹੜੀ ਸਹੂਲਤ ਬਣਦੀ ਹੈ ਜਿਹਨੂੰ ਵਾਕਿਆ ਮਿਲਣੀ ਚਾਹੀਦੀ ਉਹ ਦਵਾਂਗੇ। ਚੂੜੀਵਾਲੇ ਦੇ ਵਿੱਚ ਕਿਸਾਨਾਂ ਦੀ ਮੰਗ ਸੀਗੀ ਆਪਣੇ ਖਾਲੇ ਪੱਕੇ ਖਾਲਿਆਂ ਨੂੰ ਲੈ ਕੇ, ਉਸ ਬਾਰੇ ਖਾਲੇ ਵੀ ਜਾ ਕੇ ਚੈੱਕ ਕੀਤੇ ਨੇ, ਕੁਝ ਖਾਲੇ ਅਸੀਂ ਪਾਸ ਕਰਵਾਏ ਨੇ ਔਰ ਜਿਹੜੇ ਹੋਣ ਵਾਲੇ ਕਈ ਰਹਿ ਗਏ ਉਹ ਵੀ ਅਸੀਂ ਜਿਹੜੇ ਜਲਦੀ ਪਾਸ ਕਰਵਾਵਾਂਗੇ ਔਰ ਅਗਲੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਸਾਰੇ ਸਾਡੀ ਇਹ ਉਮੀਦ ਹੈ ਅਸੀਂ ਪੂਰੇ ਕਰਵਾ ਦੇਵਾਂਗੇ ਔਰ ਜਿਹੜੇ ਕਿਸਾਨਾਂ ਨੂੰ ਹੁਣ ਟੇਲਾ ਦੇ ਪਾਣੀ ਜਿਹੜਾ ਫੁੱਲ ਪਹੁੰਚ ਚੁੱਕਿਆ, ਉਸ ਤੋਂ ਬਾਅਦ ਖੇਤਾਂ ਦੇ ਵਿੱਚ ਪਾਣੀ ਜਿਹੜੇ ਖਾਲੇ ਅੱਜ ਤੱਕ ਬਣੇ ਨਹੀਂ ਉਹ ਸਾਰੇ ਖਾਲੇ ਨਵੇਂ ਖਾਲੇ ਬਣਾ ਕੇ ਉਹ ਸਾਰਾ ਪਾਣੀ ਪਹੁੰਚਾਵਾਂ। ਬਹੁਤ ABN ਨਿਊਜ਼ ਚੈਨਲ ਦੇਖਣ ਵਾਲੇ ਸਭੀ ਦਰਸ਼ਕੋ ਸੇ ਹਮ ਅਪੀਲ ਕਰਤੇ ਹੈ ਕਿ ABN ਨਿਊਜ਼ ਚੈਨਲ ਪਰ ਐਸੀ ਲੇਟੈਸਟ ਖਬਰੇ ਦੇਖਣੇ ਕੇ ਲੀਏ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁੱਲੇ। ਜੈ ਹਿੰਦ, ਜੈ ਭਾਰਤ।